ਮਿਲ ਕੇ ਪੰਜਾਬ ਨੂੰ ਅੱਜ ਮੋਟਰਾਂ ਨੂੰ ਪੂਰੀ ਬਿਜਲੀ ਮੁਫ਼ਤ ਬਿਜਲੀ, ਤੀਜਾ ਗੱਲ 40,000 ਤੇ ਉਹਨਾਂ ਦੇ ਨਾਲ ਸਾਡੇ ਇੱਥੋਂ ਦੇ ਪ੍ਰਧਾਨ ਆਇਓ ਆਪਣੇ ਕਵਲਜੀਤ ਸਿੰਘ ਬਾਬਾ ਦੇ ਨਾਲ ਬੈਠੇ ਨੇ, ਉਹਨੇ ਨਗਰ ਕੌਂਸਲ ਬਠਿੰਡਾ ਦੇ ਆਪਣਾ ਬੋਹਾ ਦੇ ਪ੍ਰਧਾਨ ਗੋਇੰਦ ਸਿੰਘ ਨੇ, ਇਕਰੀਰ ਜੱਗਾ ਜੀ ਗਾਜਰਪੱਤੀ ਬੋਹਾ ਤੋਂ, ਅਤੇ ਲਾਲ ਪਾਕ ਵਾਲੇ ਨੇ ਆਪਣੇ ਕਵਲਜੀਤ ਸਿੰਘ ਫੌਜੀ ਅਤੇ ਫੌਜੀ ਵਿੰਗ ਦੇ ਜ਼ਿਲ੍ਹੇ ਦੇ ਸਕੱਤਰ ਨੇ। ਰਾਜੋ ਸਾਥੀਓ, ਦੇਖੋ ਲੋਕਤੰਤਰ ਦੇ ਵਿੱਚ ਵੱਡੀ ਗੱਲ ਹੁੰਦੀ ਹੈ ਵੀ ਬੰਦਾ ਤੁਹਾਡੇ ਕੋਲ ਆਉਂਦਾ, ਆਪਣੀ ਗੱਲ ਰੱਖਦਾ, ਸਾਰੇ ਪਾਰਟੀ ਬੰਦੇ ਆਉਂਦੇ ਨੇ, ਇਹ ਕਦੇ ਆਪਣੇ ਇੱਕ ਨਹੀਂ ਹੋਇਆ ਹੈਗੇ। ਆਪਾਂ ਜਦੋਂ ਕੋਈ ਬੱਚਾ ਭੇਜਦੇ ਹਾਂ ਵੀਜ਼ਾ ਲੱਗ ਜੇ ਕੈਨੇਡਾ ਦਾ ਜਾਂ ਹੋਰ ਕਿਸੇ ਦਾ, ਅਸੀਂ ਫੰਡ ਫੜ ਕੇ ਆਉਂਦੇ ਹਾਂ, ਕੁਛ ਨਾ ਕੁਛ ਸਾਡਾ ਫੰਡ ਲਾਉਂਦਾ ਵੀ ਭਾਈ ਸੱਚੇ ਪਾਤਸ਼ਾਹ ਮੇਰੇ ਬੱਚੇ ਵੀ ਵੀਜ਼ਾ ਲੱਗ ਗਿਆ। ਇਹ ਜਾਣਾ ਗੱਲ ਨੂੰ ਕਨੈਕਟ ਕਰਦੇ ਹਾਂ, ਤੁਸੀਂ ਸਾਥ ਦਾ ਬਹੁਤ ਧੰਨਵਾਦ ਆਪਾਂ ਕਰਦੇ ਹਾਂ। ਪਰ ਇਹ ਗੱਲ ਆਪਾਂ ਦੇਖੋ, ਜਿੱਥੇ ਆਪਾਂ ਭੇਜਣਾ ਚਾਹੁੰਦੇ ਹਾਂ ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਯੂਕੇ ਦੇ ਵਿੱਚ, ਅਮਰੀਕਾ ਦੇ ਵਿੱਚ, ਉੱਥੇ ਵੀ MLA ਨੇ, ਉੱਥੇ ਵੀ MP ਨੇ, ਉੱਥੇ ਵੀ ਮੁੱਖ ਮੰਤਰੀ ਨੇ, ਉੱਥੇ ਵੀ ਪ੍ਰਧਾਨ ਮੰਤਰੀ ਨੇ, ਦੁਨੀਆ ਦਾ ਹੋ ਗਿਆ 2 ਸਾਲ ਦੇ ਵਿੱਚ ਰਿਕਾਰਡ ਹੈ ਜੀ 40,000 ਦਿਨ ਕਿਤੇ ਫੌਜਾਂ 16 ਕਰੋੜ ਪਲਾਜੇ ਬੰਦ ਕੀਤੇ, ਫੌਜਾਂ ਦਾ ਤੋੜ ਦਾ ਫਾਇਦਾ ਹੋਇਆ, ਬਿਜਲੀ ਅੱਛਾ ਫਿਰ ਆਮ ਆਦਮੀ ਕੀ ਖੋਲਦੇ ਨੇ ਪੂਰੀ ਤਰ੍ਹਾਂ ਇਸ ਪਿੰਡ ਦੇ ਵਿੱਚੋਂ ਆਪਣੀਆਂ ਦੋ ਦੇ ਵੋਟਾਂ ਆਪਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਹੁਣ ਮੈਂ ਜਿਹੜੇ ਸਭ ਖੇਤੀਬਾੜੀ ਮੰਤਰੀ ਵੀ ਹੈਗਾ ਹੁਣ ਖੁੱਡੀਆ ਸਾਹਿਬ, ਤਾਂ ਵਿਧਾਨ ਆਪਣੇ ਵਿਧਾਨ ਸਭਾ ਦਾ MLA ਵੀ ਹੈ, ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਨੇ ਹੁਣ ਟਿਕਟ ਦਿੱਤੀ ਹੈ MP ਦੀ ਖੜਾ। ਇੱਕ ਤਰੀਕ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਜਿਹੜੇ ਬੰਦੇ ਦਾ ਹੁਣ ਬੈਠੇ ਹਾਂ ਵੱਧ ਵੱਧ ਗਿਣਤੀ ਵਿੱਚ, ਤੁਸੀਂ ਮੈਨੂੰ ਬਹੁਤ ਮੋਟਾ ਵੋਟ ਪਾਈਆਂ, ਤੁਹਾਡਾ ਬਹੁਤ ਧੰਨਵਾਦ ਹੈ। ਪਹਿਲਾਂ ਵੋਟ ਪਾਈ ਹੁਣ ਵੀ ਪਾਈ, ਮੈਂ ਬੇਨਤੀ ਕਰਦਾ ਕਿ ਇਹਦਾ ਦੇਖੋ ਹੁਣ ਆਪਣੀਆਂ ਵੋਟਾਂ ਚੱਲੀ ਜਾਣਗੀਆਂ। ਆਮ ਆਦਮੀ ਪਾਰਟੀ ਅੱਗੇ ਕੰਮ ਕਰੋ ਵੀ ਤੁਸੀਂ ਵੋਟ ਪਾਓ ਪਾਓਗੇ। ਜੀ ਮੇਰਾ ਕਹਿਣਾ ਹੈ, ਕਿੰਨੇ ਕੁ ਹੋ ਗਏ ਭਰਤੀ ਜੀ, ਹੈਗੇ ਨੇ ਕਾਫੀ ਦੇ, ਜਾ ਕੇ ਪੁੱਛ ਲਓ ਕਿਸੇ ਨੇ 5 ਰੁਪਏ ਵੀ ਲਏ ਨੇ ਕਿਸੇ।